केमशो नमस्ते सत श्री अकाल आदाब के मुनाशन प्यारे दोस्तों प्यारे दर्शकों ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੈਗੇ ਆ ਜਸ ਕੈਮਰੇ ਦੀ ਨਜ਼ਰ 7 ਵਜ ਗਏ ਹੈਗੇ ਆ ਈਸਟਰਨ ਟਾਈਮ ਦੇ ਉੱਤੇ ਔਰ ਜਸ ਪੰਜਾਬੀ ਦੇ ਤੁਸੀਂ ਵੇਖਦੇ ਹਰ ਸੋਮਵਾਰ ਨੂੰ ਜਸ ਕੈਮਰੇ ਦੀ ਨਜ਼ਰ ਅੱਜ ਦੀ ਸਟੋਰੀ ਦੇ ਵਿੱਚ ਆਓ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹੈਗੇ ਆ ਵਾਸ਼ਿੰਗਟਨ ਡੀਸੀ ਸਾਈਡ ਦੇ ਉੱਤੇ ਮੈਟਰੋਪੋਲੀਟਨ ਏਰੀਆ ਦੇ ਵਿੱਚ ਜਿੱਥੇ ਸਾਨੂੰ ਮਾਨਕੂ ਸਾਹਿਬ ਨੇ ਬਹੁਤ ਸਾਰੀਆਂ ਸਟੋਰੀਆਂ ਰਿਕਾਰਡ ਕਰਕੇ ਭੇਜੀਆਂ ਉੱਥੇ ਡਿਫਰੈਂਟ ਗੁਰੂ ਘਰਾਂ ਦੇ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਆਏ ਤੇ ਉਹਨਾਂ ਨੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਕੀਰਤਨ ਦੀਵਾਨ ਸਜਾਏ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਗੁਰਦੁਆਰਾ ਸਾਹਿਬ ਰੌਕਵਿਲ ਗੁਰੂ ਨਾਨਕ ਫਾਊਂਡੇਸ਼ਨ ਆਫ ਅਮਰੀਕਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਟਰਲਿੰਗ ਵਰਜੀਨੀਆ ਦੇ ਵਿੱਚ ਸਿੱਖ ਫਾਊਂਡੇਸ਼ਨ ਆਫ ਵਰਜੀਨੀਆ ਗੁਰਦੁਆਰਾ ਸਾਹਿਬ ਫੇਅਰਫਾਕਸ ਸਟੇਸ਼ਨ ਵਰਜੀਨੀਆ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਰਜੀਨੀਆ ਆਓ ਲੈ ਕੇ ਚੱਲਦੇ ਹਾਂ ਔਰ ਵੇਖਦੇ ਹਾਂ ਇਹਨਾਂ ਗੁਰੂ ਘਰਾਂ ਦੇ ਵਿੱਚ ਭਾਈ ਹਰਜਿੰਦਰ ਸਿੰਘ ਜੀ ਦਾ ਇਹ ਕੀਰਤਨ ਦੀਵਾਨ। ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਇਹਨਾਂ ਦੀ GNF ਦੀ ਸੰਗਤ ਬੜੀ ਦੇਰ ਤੋਂ ਉਡੀਕ ਕਰ ਰਹੀ ਸੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਅੰਮ੍ਰਿਤ ਬਾਣੀ। मैं भाई साहब भाई हरजिंदर सिंह जी श्रीनगर वाले आप सारी संगत ਅਤੇ SFB बोर्ड ਵੱਲੋਂ ਜੀ ਆਇਆਂ ਆਖਦਾ ਹਾਂ।
ਸਾਥੀਆਂ ਨੂੰ ਵੀ ਆਪਣਾ ਅਸੀਂ ਸ਼ੁਰੂ ਕਰ ਦਈਏ ਜੀ। ਇੱਕ ਵਿਦ ਮਿਲੇ ਮੇਰਾ ਸਤਿਗੁਰ ਪਿਆਰਾ, ਹਉ ਖਿਨ ਖਿਨ ਕਰੀ ਨਮਸਕਾਰ, ਹਉ ਖਿਨ ਖਿਨ ਕਰੀ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਰੋਤਿਆਂ ਨੂੰ ਦਰਸ਼ਕਾਂ ਨੂੰ ਬੇਨਤੀ ਕਰਾਂ ਕਿ ਮੈਂ ਵਾਸ਼ਿੰਗਟਨ ਆਇਆ ਹੋਇਆ ਹਾਂ। ਇੱਥੇ ਵੱਖ ਵੱਖ ਗੁਰਦੁਆਰਿਆਂ ਵਿੱਚ ਮੈਂ ਕੀਰਤਨ ਕਰ ਰਿਹਾ। ਸੰਗਤ ਬਹੁਤ ਪਿਆਰ ਦੇ ਰਹੀ ਹੈ, ਮੈਨੂੰ ਹਰ ਥਾਂ ਬਹੁਤ ਪਿਆਰ ਮਿਲਦਾ ਹੈ। ਤੋ ਮੈਂ ਜਸ ਟੀਵੀ ਦਾ ਧੰਨਵਾਦ ਕਰਦਾ ਜੋ ਮੇਰੇ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਨੇ। ਤੋ ਅਦਾਰੇ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਮੈਂ ਅਰਦਾਸ ਕਰਦਾ ਸਤਿਗੁਰੂ ਇਸ ਅਦਾਰੇ ਨੂੰ ਚੜ੍ਹਦੀ ਕਲਾ ਬਖਸ਼ੇ। ਜਸ ਟੀਵੀ ਦੀ ਪਹਿਲਾਂ ਵੀ ਮੇਰੇ ਨਾਲ ਇਹਨਾਂ ਨੇ ਬਹੁਤ ਪਿਆਰ ਕੀਤਾ। ਜਦੋਂ ਕਰੋਨਾ ਦਾ ਟਾਈਮ ਸੀ ਮੈਂ ਉਸ ਵੇਲੇ ਵੀ ਮੈਨੂੰ ਇੱਕ ਮੌਕਾ ਦਿੱਤਾ ਕਿ ਮੈਂ ਸੰਗਤਾਂ ਦੇ ਨਾਲ ਕੀਰਤਨ ਸੁਣਾਵਾਂ ਕਿ ਸੰਗਤ ਨੂੰ ਉਹਨਾਂ ਨਾਲ ਮੈਂ ਵਿਚਾਰ ਵਟਾਂਦਰਾ ਕਰਾਂ, ਕਿਉਂਕਿ ਉਦੋਂ ਸਭ ਪਾਸੇ ਉਦਾਸੀ ਸੀ। ਤਾਂ ਫਿਰ ਮੇਰੇ ਨਾਲ ਜੱਗੀ ਜੀ ਨੇ ਸੰਪਰਕ ਕੀਤਾ ਪਰ ਮੈਂ ਕੀਰਤਨ ਸੁਣਾਉਂਦਾ ਰਿਹਾ। ਸੰਗਤਾਂ ਨੇ ਕੀਰਤਨ ਸੁਣਿਆ ਵੀ, ਤਾਂ ਮੈਨੂੰ ਰਾਹ ਬਗਾਹੇ ਮੈਨੂੰ ਮਾਣ ਦਿੰਦੇ ਹਨ। ਮੈਂ ਅਦਾਰੇ ਦਾ ਧੰਨਵਾਦ ਕਰਦਾ ਹਾਂ ਜਸ ਟੀਵੀ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੈਫਰਜ਼ ਬੁਲੇਵਾਰਡ ਜਾਂ ਲੈਫਰਜ਼ ਬੁਲੇਵਾਰਡ ਸਟੇਸ਼ਨ ਬਿਜ਼ੀ ਏਰੀਆ ਹੈਗਾ ਕਿਉਂਕਿ ਸਾਊਥ ਰਿਚਮੰਡ ਹਿੱਲ ਪੰਜਾਬੀਆਂ ਦਾ ਗੜ੍ਹ ਹੈਗਾ, ਗਾਇਨਿਸ ਕਮਿਊਨਿਟੀ ਦਾ ਗੜ੍ਹ ਹੈਗਾ। ਇਸ ਰਿਚਮੰਡ ਹਿੱਲ ਏਰੀਏ ਦੇ ਵਿੱਚ 8 ਮਈ ਐਤਵਾਰ 115 ਸਟਰੀਟ ਦੇ ਉੱਤੇ ਹਾਦਸਾ ਵਾਪਰਿਆ, ਜਿੱਥੇ ਪਹਿਲਾਂ ਹਾਦਸੇ ਵਾਪਰੇ ਨੇ ਕੋਈ ਅਲੱਗ-ਅਲੱਗ ਸਟਰੀਟਾਂ ਦੇ ਉੱਤੇ। ਪਰ ਇਹਨੂੰ ਰੋਬਰੀ ਕਿਹਾ ਜਾਵੇ ਜਾਂ ਕੀ ਹਾਦਸਾ ਹੈ ਕਿ ਇੱਕ ਬੰਦਾ ਗਨ ਪੁਆਇੰਟ ਦੇ ਉੱਤੇ ਆ ਕੇ ਇੱਕ ਪੰਜਾਬੀ ਸਿੱਖ ਦੇ ਨਾਲ ਕੁੱਟਮਾਰ ਕਰਦਾ ਹੈਗਾ। ਆਓ ਚੱਲਦੇ ਹਾਂ 115 ਸਟਰੀਟ ਉਹਨਾਂ ਦੇ ਘਰ ਤੇ ਕਰਦੇ ਹਾਂ ਗੱਲਬਾਤ। ਕੁਲਦੀਪ ਸਿੰਘ ਮੇਰਾ ਨਾਮ ਜੀ। ਕੁਲਦੀਪ ਸਿੰਘ ਜੀ, ਇਹ ਹਾਦਸਾ ਕਿਦਨ ਵਾਪਰਿਆ ਤੁਹਾਡੇ ਨਾਲ? ਇਹ ਐਤਵਾਰ ਸੰਡੇ ਸੀਗਾ ਜੀ, ਕੋਈ 10:15-20 ਦੇ ਟਾਈਮ ਸੀਗਾ ਜੀ। ਤਾਂ ਤੁਸੀਂ ਆਪਣੀ ਗੱਡੀ 'ਚ ਕਿਤੇ ਬਾਹਰ ਗਏ ਹੋ ਜੀ ਜਾਂ? ਨਹੀਂ ਜੀ, ਮੈਂ ਘਰੋਂ ਆਪਣਾ ਥੋੜਾ ਬ੍ਰੇਕਫਾਸਟ ਕਰਕੇ ਤਾਂ ਮੈਂ ਥੋੜਾ 2-3 ਦਿਨਾਂ ਤੋਂ ਬਿਮਾਰ ਸੀਗਾ ਤੇ ਮੈਂ ਕਿਹਾ ਚਲੋ ਅੱਜ ਬਾਹਰ ਮੜ ਜਾ ਘੁੰਮ ਕੇ ਆਉਣਾ। ਫੀਲਿੰਗ ਥੋੜੀ ਬੈਡ ਸੀਗੀ ਤਾਂ ਮੈਂ ਕਿਹਾ ਚਲੋ ਘੁੰਮ ਕੇ ਆਉਣਾ। ਤਾਂ ਮੈਂ 1-2 ਹੀ ਬੁਲਾ ਕੇ ਗਿਆ ਆ, ਬਹੁਤਾ ਦੂਰ ਨਹੀਂ ਗਿਆ, ਕਮਜ਼ੋਰੀ ਸੀਗੀ। ਤਾਂ ਮੈਂ ਤਾਂ ਵਾਪਸੀ ਤੇ ਆ ਕੇ ਮੈਂ ਹਜੇ 2-3 ਘਰ ਪਿੱਛੇ ਸੀਗਾ। ਇੱਥੇ ਜਗ੍ਹਾ ਇੱਥੇ ਮੈਂ ਤੁਰਿਆ, ਇੱਥੇ ਮੈਂ ਸੀਗਾ, ਇੱਥੇ ਉਹਨੇ ਸ਼ੈਲੀ ਸਿੱਟੀ ਆ ਸਿੱਟਦੇ ਸਾਰੀ ਮੈਨੂੰ ਉਹਨੇ ਗੰਨ ਦਿਖਾ ਲਈ ਆ। ਗੰਨ ਦਿਖਾਲਦੇ ਜਦੋਂ ਉਹਨੇ ਮੇਰੇ ਤੋਂ ਪੈਸੇ ਮੰਗੇ ਆ ਮੈਂ ਨਾਲ ਹੀ ਉਹਦਾ ਹੱਥ ਫੜ ਲਿਆ ਗੰਨ ਵਾਲਾ ਤੇ ਗੰਨ ਛਡਾਉਂਦੇ ਮੈਨੂੰ ਉਹਨੇ ਪੁੱਛ ਕੀਤਾ। ਮੈਂ ਪੁੱਜੇ ਡਿੱਗ ਗਿਆ, ਡਿੱਗਣ ਦੇ ਨਾਲ ਮੇਰਾ ਹੱਥ ਛੁੱਟ ਗਿਆ ਗੰਨ ਵਾਲਾ ਤੇ ਉਹੀ ਹੱਥ ਮੇਰਾ ਉਹਦੇ ਜੈਕਟ ਨੂੰ ਪੈ ਗਿਆ ਕੱਲ੍ਹ ਨੂੰ। ਉਹ ਕੱਲ੍ਹ ਆਪਣੇ ਆਪ ਮੈਨੂੰ ਲੱਗਦਾ ਕਿ ਜਦੋਂ ਆਪਣੇ ਆਪ ਨੂੰ ਛਡਾਉਂਦੇ ਉਹਨੇ ਮੇਰੇ ਜ਼ਿਆਦਾ ਹਿੱਟ ਕੀਤਾ ਮੈਨੂੰ। ਪਹਿਲਾਂ ਨਹੀਂ ਮੇਰੇ ਹਿੱਟ ਮਾਰਿਆ ਜੋ ਵੀ ਜਦੋਂ ਮੈਂ ਪੁੰਜੇ ਡਿੱਗਿਆ ਫਿਰ ਉਹਨੇ ਮੈਨੂੰ ਮੇਰੇ ਕਾਫੀ ਵੱਟਾਂ ਮਾਰੀਆਂ। ਅੱਛਾ, ਕਹਿਣ ਮਤਲਬ ਕਿ ਗਨ ਨਾਲ ਉਹਨੇ ਗੋਲੀ ਨਹੀਂ ਚਲਾਈ, ਤੁਹਾਨੂੰ ਕੁੱਟਿਆ ਹੀ ਆ ਉਹਦੇ ਨਾਲ, ਹੈ ਨਾ? ਗੋਲੀ ਹੋ ਸਕਦਾ ਚਲਾ ਸਕਦਾ ਸੀ ਪਰ ਮੈਂ ਉਹਦੀ ਫੜ ਹੀ ਲਈ ਗਨ ਉਹਨੂੰ ਮੈਂ ਬਾਂਹ ਉਹਦੀ ਪਰੇ ਨੂੰ ਕਰ ਦਿੱਤੀ ਨਾ, ਆਪਣੇ ਵਾਲੇ ਪਾਸੇ ਨੂੰ ਰੱਖੀ ਨਹੀਂ, ਪਰੇ ਨੂੰ ਪੁੱਛ ਕਰ ਦਿੱਤੀ ਉਹਦੀ। ਜਿੱਦਾਂ ਹੀ ਹੱਥ ਮੈਂ ਉਹਦਾ ਪਾਇਆ ਗਨ ਨੂੰ ਉਹ ਪਰੇ ਨੂੰ ਕਰ ਦਿੱਤੀ। ਓਕੇ, ਤਾਂ ਹੱਥ ਤੇ ਕਿੱਦਾਂ? ਹੱਥ ਤੇ ਉਹ ਫਿਰ ਮੇਰੇ ਇੱਥੇ ਕਰੈਕਿੰਗ ਆਈ ਆ, ਮੇਰੇ ਪੱਟ ਮਾਰਿਆ ਉਹਨੇ ਹੱਥ ਤੇ ਵੀ, ਇੱਥੇ ਆਹ ਲੱਗਾ ਆ, ਕਰੈਕ ਹੋ ਗਈ ਆ ਮੇਰੀ ਹੱਡੀ, ਨੱਕ ਦੀ ਹੱਡੀ ਕਰੈਕ ਹੋ ਗਈ, ਇੱਥੇ ਟਾਂਕੇ ਲੱਗੇ ਆ, ਇੱਥੇ ਕਾਫੀ ਜਾਨੀ ਸਿਰ ਤੇ ਕਾਫੀ ਮੇਰੇ। ਔਰ ਮੈਂ ਇਹ ਸਮਝਦਾ ਹਾਂ ਕਿ ਸਾਡੀ ਜਿਹੜੀ ਗੌਰਮੈਂਟ ਹੈਗੀ ਆ, ਜਿੱਦਾਂ ਹੁਣ ਨਿਊਯਾਰਕ ਸਿਟੀ ਦੇ ਵਿੱਚ ਅਸੀਂ NYPD ਆ, ਉਹਨਾਂ ਨੂੰ ਇਸ ਵਕਤ ਨਵੇਂ ਸਿਰਿਓਂ ਇਹ ਅਸੈਸ ਕਰਨਾ ਪੈਣਾ ਵੀ ਗਲੀਆਂ ਦੇ ਵਿੱਚ ਜਿੱਦਾਂ ਪਹਿਲਾਂ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਉੱਤੇ ਜ਼ੋਰ ਸੀਗਾ ਸੀ, ਗਲੀਆਂ ਦੇ ਵਿੱਚ ਪੁਲਿਸ ਕਾਰਾਂ ਘੁੰਮਦੀਆਂ ਹੁੰਦੀਆਂ ਸੀ, ਉਹਨਾਂ ਨੂੰ ਇੱਕ ਉਹ ਕੰਮ ਕਰਨਾ ਪੈਣਾ। ਦੂਜਾ ਜਿਹੜਾ ਕੰਮ ਆ ਉਹ ਇਹ ਆ ਭਈ ਐਲਬਨੀ ਦੇ ਵਿੱਚ ਕ੍ਰਿਮੀਨਲ ਲਾਅ ਆ ਜਿਹੜਾ, ਉਹਨਾਂ ਨੂੰ ਇਹਨਾਂ ਕਿਹਾ ਤਾਂ ਸੀ ਇਹ ਰਿਫਾਰਮ ਕਰ ਰਹੇ ਆ, ਪਰ ਉਹ ਰਿਫਾਰਮ ਨਹੀਂ ਹੋਇਆ, ਉਹਦੇ ਨਾਲ ਕ੍ਰਾਈਮ ਵੱਧ ਗਿਆ। ਕਿਉਂਕਿ ਜਿਹੜਾ ਵੀ ਬੰਦਾ ਅਰੈਸਟ ਹੁੰਦਾ ਪੁਲਿਸ ਵਾਲੇ ਅਰੈਸਟ ਕਰਦੇ ਆ,
ਉਹ ਅਜੇ ਜੱਜ ਦੇ ਸਾਹਮਣੇ ਉਹਨੂੰ ਲੈ ਕੇ ਜਾਂਦੇ ਆ, ਜੇ ਬਾਹਰ ਮਗਰੋਂ ਆਉਂਦੇ ਆ ਜੱਜ ਨੇ ਪਹਿਲਾਂ ਉਹਨੂੰ ਛੱਡਿਆ। ਆਹ ਬਾਤ ਜੋ ਇਹਨਾਂ ਦੇ ਮਨ 'ਚ ਹੈ ਇਹ ਬਿਲਕੁਲ 100% ਸਹੀ ਨੇ, ਕਿਉਂਕਿ ਜਦੋਂ ਕਿਸੇ ਵੀ ਮੈਂ ਸਮਝਦਾ ਕਿ ਆਪਣੇ ਪੰਜਾਬੀ ਭਰਾ ਨਾਲ ਕਿਸੇ ਨਾਲ ਵੀ ਵੈਸੇ ਤਾਂ ਹੋਵੇ, ਪਰ ਸਪੈਸ਼ਲੀ ਜਦੋਂ ਸਿੱਖ ਭਰਾ ਦੇ ਨਾਲ ਇੱਦਾਂ ਹੁੰਦਾ ਵਾ ਅਤੇ ਉਹਨੂੰ ਇਹ ਹੁੰਦਾ ਵਾ ਕਿ ਮਤਲਬ ਇੱਥੇ ਗੁਰੂ ਘਰਾਂ ਦੀਆਂ ਜਿਹੜੀਆਂ ਕਮੇਟੀਆਂ ਵਾ ਜਾਂ ਜਿਹੜੇ ਇੱਥੇ ਕਮਿਊਨਿਟੀ ਦੇ ਲੀਡਰ ਨੇ, ਉਹ ਜਦੋਂ ਇੱਦਾਂ ਦੀ ਭੀੜ ਪੈਂਦੀ ਆ ਕਿਸੇ ਦੇ ਤੋਂ ਜ਼ਰੂਰ ਅੱਗੇ ਆਉਣ। ਸੋ ਜੇ ਕਿਤੇ ਕਤਾਈ ਹੋਈ ਹੈ ਤਾਂ ਮੈਂ ਉਸ ਚੀਜ਼ ਦੀ ਮਤਲਬ ਮਾਫੀ ਚਾਹੁੰਦਾ ਵਾਂ ਅਤੇ ਮਨ ਨਹੀਂ ਭਰਨਾ ਵੀ ਸਾਰੀ ਕਮੇਟੀ ਇਕੱਲੀ ਪ੍ਰਬੰਧਕ ਕਮੇਟੀ ਨਹੀਂ, ਸਾਰੀ ਪੰਜਾਬੀ ਕਮਿਊਨਿਟੀ ਤੁਹਾਡੇ ਨਾਲ ਨੇ। ਪੁਲਿਸ ਨੂੰ ਇਸ ਚੀਜ਼ ਨਾਲ ਬਹਿ ਕੇ ਹੁਣ ਗੱਲ ਹੋਏਗੀ ਕਿ ਜੋ ਉਹਨਾਂ 15 ਮਿੰਟ ਜਿਹੜਾ ਵਾ ਲੇਟ ਆਏ ਨੇ, ਕਿਉਂਕਿ ਇੱਕ ਆਪ ਜਿਹੜਾ ਇੰਜਰਡ ਹੋਇਆ ਬੰਦਾ ਉਹਨੇ ਕਾਲ ਕੀਤੀ ਆ ਅਤੇ ਪੁਲਿਸ ਜਿਹੜੀ ਆ ਉਹਨੂੰ ਫੋਨ 'ਤੇ ਕੁਐਸਚਨ ਕਰੀ ਜਾਂਦੀ ਆ, ਕੌਣ ਆ, ਕਿੱਦਾਂ ਦਾ ਵਾ, ਕਿੰਨੀ ਉਮਰ ਆ, ਕਿੰਨਾ ਟੌਲ ਆ, ਅਤੇ ਉਨੀ ਦੇਰ ਨੂੰ ਬੰਦਾ ਦਾ ਹੋ ਸਕਦਾ ਕਿ ਮਤਲਬ ਨੁਕਸਾਨ ਜ਼ਿਆਦਾ ਵੀ ਹੋ ਸਕਦਾ। ਤੱਕ ਸਮਝਦਾ ਹਾਂ ਕਿ ਅਵੇਅਰਨੈਸ ਬਹੁਤ ਜ਼ਰੂਰੀ ਹੈਗੀ ਆ। ਕਈ ਵਾਰੀ ਅਸੀਂ ਕਿਸੇ ਬੰਦੇ ਨੂੰ ਦੇਖਦੇ ਹਾਂ ਕਿ ਦੂਸਰਾ ਬੰਦਾ ਉਹਨੂੰ ਕੁੱਟ ਰਿਹਾ ਹੈ, ਮਗਰ ਸਾਡੇ ਪੰਜਾਬੀਆਂ ਦੀ ਤਾਂ ਹਿੰਮਤ ਹੋਣੀ ਚਾਹੀਦੀ ਹੈਗੀ ਆ ਕਿ ਉਹਦਾ ਸਾਥ ਦਿਓ। ਪਰ ਕਈ ਵਾਰੀ ਇਹ ਲੱਗਦਾ ਹੈਗਾ ਕਿ ਜੋ ਰਿਚਮੰਡ ਹਿੱਲ ਏਰੀਏ ਦੇ ਵਿੱਚ ਲੋਕੀ ਰਹਿੰਦੇ ਆ, ਉਹ ਹੋ ਸਕਦਾ ਕਿ ਆਪਣੇ ਨੂੰ ਮਹਿਸੂਸ ਕਰਦੇ ਕਿ ਉਹਨਾਂ ਦੇ ਕੋਈ ਪੇਪਰ ਇਮੀਗ੍ਰੇਸ਼ਨ 'ਚ ਲੱਗੇ ਹੈਗੇ ਆ, ਉਹਦੇ 'ਤੇ ਕੋਈ ਇਫੈਕਟ ਨਾ ਪਵੇ ਜੇ ਅਸੀਂ ਕਿਸੇ ਨੂੰ ਸਹਾਇਤਾ ਕਰ ਦਿੱਤੀ। ਪਰ ਇਮੀਗ੍ਰੇਸ਼ਨ ਦੇ ਵਿੱਚ ਇੱਕ ਪਲੱਸ ਪੁਆਇੰਟ ਹੁੰਦਾ ਹੈਗਾ ਕਿ ਜੇ ਤੁਸੀਂ ਕਿਸੇ ਬੰਦੇ ਦੀ ਸਹਾਇਤਾ ਕਰਦੇ ਹੋ ਜਾਂ ਕੋਈ ਇਹੋ ਜਿਹੀ ਸੂਚਨਾ ਤੁਸੀਂ ਪੁਲਿਸ ਨੂੰ ਦਿੰਦੇ ਹੋ ਤਾਂ ਤੁਹਾਡੇ ਪੇਪਰਾਂ ਦੇ ਵਿੱਚ ਉਹ ਪਲੱਸ ਪੁਆਇੰਟ ਬਣ ਜਾਂਦਾ ਹੈਗਾ, ਤੁਹਾਨੂੰ ਹੈਲਪ ਹੁੰਦੀ ਹੈ, ਨਾ ਕਿ ਉਹਦੇ ਲਈ ਕੋਈ ਤੁਹਾਡੇ ਪੇਪਰਾਂ 'ਤੇ ਬੁਰਾ ਇਫੈਕਟ ਪੈਂਦਾ ਹੈ। ਪਿਆਰੇ ਦੋਸਤੋ, ਇਸ ਦੇ ਨਾਲ ਹੀ ਇੱਕ ਬ੍ਰੇਕ ਦਾ ਸਮਾਂ ਹੋ ਗਿਆ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਵੇਖਦੇ ਰਹੋ ਜਸ ਕੈਮਰੇ ਦੀ ਨਜ਼ਰ, ਜਸ ਪੰਜਾਬੀ ਤੇ। ਬ੍ਰੇਕ ਤੋਂ ਬਾਅਦ ਆਪ ਜੀ ਦਾ ਨਿੱਘਾ ਸਵਾਗਤ ਹੈਗਾ। ਔਰ ਅਕਸਰ ਇਹ ਹੁੰਦਾ ਹੈਗਾ ਕਿ ਜਿਵੇਂ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਛੋਟੀ ਛੋਟੀ ਪੋਲੀਟੀਸ਼ੀਅਨਸ ਦੀਆਂ ਮੀਟਿੰਗਸ ਹੁੰਦੀਆਂ ਹੈਗੀਆਂ, ਉਸ ਤਰੀਕੇ ਨਾਲ ਇੱਥੇ ਵੀ ਸਾਊਥ ਰਿਚਮੰਡ ਹਿੱਲ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ APA ਸਿਟੀ ਕਾਉਂਸਲ, ਉੱਥੇ ਵੱਖ-ਵੱਖ ਪੋਲੀਟੀਸ਼ੀਅਨਸ ਆਏ। ਉਹਨਾਂ ਨੇ ਦੱਸਿਆ ਕਿ ਜਿਹੜਾ ਸਾਡਾ ਰਿਚਮੰਡ ਹਿੱਲ ਏਰੀਆ ਹੈਗਾ ਜਾਂ ਕੋਈ ਹੋਰ ਏਰੀਆ ਜਿਹੜੇ ਹੈ, ਖਾਸ ਤੌਰ 'ਤੇ ਰਿਚਮੰਡ ਹਿੱਲ ਏਰੀਏ ਦੇ, ਕਿ ਮੈਪ ਦੇ ਅੰਦਰ ਕੁਛ ਹਿੱਸਾ ਕਿਸੇ ਹੋਰ ਪੋਰਸ਼ਨ 'ਚ ਪਾਤਾ, ਕੁਛ ਹਿੱਸਾ ਕਿਸੇ ਹੋਰ ਨਾਲ ਜੁੜ ਗਿਆ। ਜੋ ਉਹਨਾਂ ਦੀ ਡਿਸਕਸ਼ਨ ਹੋਈ ਤੁਹਾਡੀ ਨਜ਼ਰ ਕਰਦੇ ਹੈਗੇ ਆ। ਆਓ ਵੇਖਦੇ ਹਾਂ ਇਹ ਇੱਕ ਸਟੋਰੀ। Deeply rooted in the overwhelming systems that were designed to maintain the status quo for certain people at the expense of others. And we are not responsible for the creation of this system which oppresses us, but we have a duty to rise up to make sure that we receive equitable political power within the system. It's a problem that our communities face every day and we fight on behalf of every day. So tonight, as we reflect and we learn together, let us remember our histories. For many of us, we exist because our ancestors resisted. The people united will never be defeated. The people united will never be defeated. Silenced. The New York State Legislative Task Force silenced our voices. And we have to be outraged by this. If we're not, we will continue to be politically disenfranchised in Richmond Hill. Hearings, as you heard from Mohammed and Aminta, this community really came out strong. We were the most vocal community at these hearings. So that's all good and great for this topic, but the question is, what came of it? Race can be one of many factors, right? And there are special protections under the Voting Rights Act for certain groups. Our area of interest only have 130,000 people. A city council is about 160,000. So guess what, people? We are a natural fit to be in a city council, because as is, we can fit in any city council and we can add on to it. A lot of the youth, my encouragement to you guys is we need to come up and be a part of this conversation so we can have a seat on the table. That's the only way. The community work that Vishnu
FiOS, Sukhjinder Singh Nijjar, Felicia. There's so many folks in this room that have been doing so much great work, but it's not being acknowledged or highlighted the way it should be because we don't have someone that looks like us on that table. And that's what we're fighting for now. And again, this is all great, but the only way we can put pressure, because again, the speaker is not going to let go of her district. That's not going to happen. But if we put pressure and let her know, as well as the other 50 council members, that it's time that we have a voice. And some of us in our own Guyanese community were involved. Second, our city, our vote is one of the things I'm most proud of that I was involved with from day one. 20 years it took us to finally pass that bill. Districting is constitutional, and redistricting is a division of land and its people. Both are true. So with the dividing of land and its people, this is what I think are huge takeaways that I want to share from our race, and how we could potentially strategize now going forward when we testify later. In 2010, and Richmond Hill, which Jerry talked about, Jerry, John Albert, and Ming Kwong Center were the forces to get what we got last time. And I'm sorry to say, our people were divided at that time also to go for it, and they are still divided. But they do understand now what the issues are. We ran out of gas that day, and also we ran out of luck. Gave us the same blank check. Okay, we got that. Then we came back the other day. Now we said we're going to be like Jennifer Rajkumar, one of our own. Perhaps we'll get a better shake at David Weprin. What we got? This is Richmond Hill. We ran out of gas that day, and also we ran out of luck. Gave us the same blank check. This is Richmond Hill. You see 4 divisions there? This part belongs to David Weprin, this part to Jennifer Rajkumar, this part to Khalil Anderson, who hardly comes here. So what you got there is another 4 divisions here of Richmond Hill sliced and diced. So that is another, after 10 years, that is what we got also. And now we're proposing this, and this is good. Good to be here today. I learned a lot from the fight for state assembly when we're trying to get our community together in the state assembly fight. I testified, we organized a letter in the final days. I love seeing local organizers who live in our neighborhood take control of our neighborhood. Thank you so much. ਸਤਿੰਦਰ ਸਰਤਾਜ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਹੈਗੇ ਆ, ਉਹਨਾਂ ਦੇ ਪ੍ਰੋਗਰਾਮ ਹੋ ਰਹੇ ਹੈਗੇ ਆ। ਪ੍ਰੋਗਰਾਮਾਂ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਹੁੰਦੀ ਹੈਗੀ ਆ। ਬੀਤੇ ਹਫਤੇ ਜਦੋਂ ਦੀ ਪ੍ਰੈਸ ਕਾਨਫਰੰਸ ਹੋਈ, ਸੁਖਦੀਪ ਸੰਘਾ ਜੀ ਉੱਥੇ ਪਹੁੰਚੇ ਆਪਣਾ ਕੈਮਰਾ ਲੈ ਕੇ, ਤਾਂ ਉਹਨਾਂ ਨੇ ਕੁਛ ਇੱਕ ਸਵਾਲ ਉਹਨਾਂ ਨੂੰ ਕਰ ਦਿੱਤੇ ਕਿ ਪੁਰਾਣੇ ਪਿੰਡ ਜਿਹੜੇ ਸੀਗੇ ਉੱਥੇ ਤਾਂ ਲੋਕਾਂ ਦਾ ਜੀਣਾ ਕਿੱਦਾਂ ਦਾ ਸੀਗਾ, ਇੱਥੇ ਕਿੱਦਾਂ ਹੈਗਾ। ਤਾਂ ਉਹਨਾਂ ਨੇ ਸਟੇਜ ਦੇ ਉੱਤੇ ਬਹੁਤ ਖੂਬਸੂਰਤੀ ਨਾਲ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ। ਤੁਹਾਡੀ ਨਜ਼ਰ ਸਤਿੰਦਰ ਸਰਤਾਜ। ਮੇਰਾ ਜਿਹੜਾ ਡਿਪਾਰਟਮੈਂਟ ਆ ਉਹ ਕਲਚਰ ਹੀ ਹੈ। ਮੈਂ ਰਿਲੀਜੀਅਸ ਜਾਂ ਪੋਲੀਟਿਕਸ ਦੇ ਵਿੱਚ ਓਬਵੀਅਸਲੀ ਦਖਲਅੰਦਾਜ਼ੀ ਵੀ ਨਹੀਂ ਕਰਨਾ ਚਾਹੁੰਦਾ, ਕਰਨੀ ਚਾਹੀਦੀ ਵੀ ਨਹੀਂ ਹੈ, ਕਿਉਂਕਿ ਜਿਸ ਚੀਜ਼ ਦਾ ਇਲਮ ਨਾ ਹੋਵੇ ਉਹਦੇ ਬਾਰੇ ਨਹੀਂ ਗੱਲ ਕਰਨੀ ਚਾਹੀਦੀ। ਪਰ ਮੈਨੂੰ ਬੜਾ ਨੋਸਟੈਲਜਿਕ ਫੀਲ ਹੋਇਆ ਜਦੋਂ ਹੈਰੀ ਭਾਜੀ ਨੇ ਕਿਹਾ ਕਿ ਜਿਨ੍ਹਾਂ ਪਿੰਡਾਂ 'ਚ ਅਸੀਂ ਜੰਮੇ ਹਾਂ, ਸਾਡਿਆਂ ਬੱਚਿਆਂ ਨੂੰ ਪਤਾ ਹੋਵੇ ਕਿ ਸਾਡੀਆਂ ਕੀ ਮੁਸ਼ਕਿਲਾਂ ਸੀਗੀਆਂ। ਜ਼ਾਹਿਰ ਜੀ ਗੱਲ ਆ, ਤੁਸੀਂ ਇੱਥੇ ਜਿੰਨੇ ਵੀ ਲੋਕ ਜਦੋਂ ਵੀ ਆਏ ਹੋ, ਬਹੁਤ ਹੀ ਭੱਜਵੀਆਂ ਮਿਹਨਤਾਂ ਹੁੰਦੀਆਂ ਨੇ ਤਾਂ ਜਾ ਕੇ ਕਿਤੇ ਨਾ ਕਿਤੇ ਤੁਸੀਂ ਸਟੇਬਲ ਹੁੰਦੇ ਆ, ਕਿਉਂਕਿ ਜ਼ੀਰੋ ਤੋਂ ਸ਼ੁਰੂ ਹੋਣਾ ਹੁੰਦਾ। ਪਰ ਤੁਸੀਂ ਬਹੁਤ ਵਡਭਾਗੇ ਹੋ, ਉਹਨਾਂ ਚੁਣਿੰਦਾ ਪ੍ਰਦੇਸੀਆਂ 'ਚ ਹੋਵੋਗੇ ਜਿਹੜੇ ਰਾਜ਼ੀ ਖੁਸ਼ੀ ਨੇ, ਜਿਨ੍ਹਾਂ ਦੇ ਕਾਰੋਬਾਰ ਵੱਡੇ ਨੇ, ਜਿਨ੍ਹਾਂ ਦਾ ਜੋ ਦਿਲ ਕਰਦਾ ਕਰ ਸਕਦੇ ਆ, ਖਰੀਦ ਸਕਦੇ ਆ। ਜਦੋਂ ਜੀ ਕੀਤਾ ਇੰਡੀਆ ਚਲੇ ਗਿਆ, ਜਦੋਂ ਜੀ ਕੀਤਾ ਘੁੰਮਣ ਚਲੇ ਗਏ। ਸੋ ਆਪਣੇ ਨਾਮ ਦੀ ਇਸ ਖੁਸ਼ਨਸੀਬੀ ਦੇ ਨਾਮ ਦੀ, ਖੁਸ਼ਹਾਲੀ ਦੇ ਨਾਮ ਦੀ ਜ਼ੋਰਦਾਰ ਤਾੜੀ ਮਾਰ ਲਓ। ਬਿਕੋਜ਼ ਇਨ ਜਨਰਲ ਕੀ ਹੁੰਦਾ, ਕਿਉਂਕਿ ਮੈਂ ਆਪਣੇ ਆਪ ਨੂੰ ਬਹੁਤ ਫੋਰਚੂਨੇਟ ਸਮਝਦਾ ਕਿ ਅਸੀਂ ਗਲੋਬਲੀ ਟਰੈਵਲ ਕਰਦੇ ਹਾਂ। ਹੁਣ ਤੁਸੀਂ ਦੇਖ ਲਓ ਕਿ ਆਕਲੈਂਡ ਨਿਊਜ਼ੀਲੈਂਡ ਤੋਂ ਨਿਊਯਾਰਕ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੱਕ ਇਹ ਜਿਹੜੀ ਟਾਈਮ ਲਾਈਨ ਆ, ਜਿੱਥੇ ਮੈਨੂੰ ਲੱਗਦਾ 21-22 ਘੰਟੇ ਦਾ ਫਰਕ ਵੀ ਆ, ਅਸੀਂ ਉਸ ਸ਼ੋਰ ਤੋਂ ਇਸ ਸ਼ੋਰ ਤੱਕ ਪੰਜਾਬੀਆਂ ਨੂੰ ਖਾਸ ਤੌਰ 'ਤੇ ਮਿਲਦੇ ਹਾਂ, ਉਹਨਾਂ ਨਾਲ ਦੇਖਦੇ ਹਾਂ ਕਿ ਉਹਨਾਂ ਦੀ ਫਿਤਰਤ ਕੀ ਆ। ਅਤੇ ਸਾਡਾ ਇੱਕ ਗੀਤ ਵੀ ਆ ਬਲੈਂਡ ਪੰਜਾਬ, ਜਿਹਦੇ 'ਚ ਮੈਂ ਜ਼ਿਕਰ ਕਰਨ ਦੀ ਕੋਸ਼ਿਸ਼ ਕੀਤੀ। ਸਾਮੋ ਕੰਟੀਨੈਂਟ ਵਾਈਜ਼ ਤੁਸੀਂ ਹਰ ਕੰਟਰੀ ਤਾਂ ਨਹੀਂ ਕਰ ਸਕਦੇ, ਪਰ
ਮੈਨੂੰ ਇਹ ਲੱਗਦਾ ਕਿ ਜਿਹੜੀ ਮੇਰੀ ਪੋਇਟਰੀ ਦੀ ਮੇਜਰ ਇੰਸਪੀਰੇਸ਼ਨ ਹੈ ਉਹ ਨੇਚਰ ਹੀ ਹੈ। ਹੁਣੇ ਬਾਜਵਾ ਸਾਹਿਬ ਨੇ ਇੱਕ ਸ਼ੇਰ ਬੋਲਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਹੁਣੇ ਸਿਆਟਲ ਸੀ ਅਤੇ ਮੈਨੂੰ ਉੱਥੋਂ ਦਾ ਆਲਮ ਬੜਾ ਚੰਗਾ ਲੱਗਦਾ। ਵਾਸ਼ਿੰਗਟਨ ਜਾਂ ਜਿਹੜੀ ਬ੍ਰਿਟਿਸ਼ ਕੋਲੰਬੀਆ ਦਾ ਜਿਹੜਾ ਉਹ ਵਿਸਟਾ ਹੈ ਨਾ ਸਾਰੇ ਦਾ ਸਾਰਾ, ਰਿਵਰਸ ਐਂਡ ਲੇਕਸ ਐਂਡ ਮਾਊਂਟੇਨਸ ਐਂਡ ਗ੍ਰੀਨ, ਅਤੇ ਉਹ ਮੈਨੂੰ ਬੜਾ ਚੰਗਾ ਲੱਗਦਾ। ਪਰ ਮੈਂ ਇਹ ਜ਼ਰੂਰ ਕਿਹਾ ਸੀਗਾ ਕਿ ਗੁੱਲ ਨੂੰ ਗੁਲਦਸਤੇ ਦੇ ਨਾਲੋਂ ਟਾਹਣੀ 'ਤੇ ਹੀ ਰਹਿਣ ਦੇਈਏ ਜੇ। ਗੁੱਲ ਫੁੱਲ, ਗੁਲਦਸਤਾ ਜਦੋਂ ਗੁਲਦਸਤ ਦੇ ਵਿੱਚ ਆ ਜਾਂਦਾ ਅਤੇ ਉਹ ਗੁਲਦਸਤਾ ਹੋ ਜਾਂਦਾ। ਗੁੱਲ ਨੂੰ ਗੁਲਦਸਤੇ ਦੇ ਨਾਲੋਂ ਟਾਹਣੀ 'ਤੇ ਹੀ ਰਹਿਣ ਦੇਈਏ ਜੇ, ਇੱਕ ਤਾਂ ਉਸ ਦੀ ਟਹਿਕ ਬਚੇਗੀ ਅਤੇ ਦੂਜੀ ਖੁਸ਼ਬੂ ਆਵੇਗੀ। ਧਰਤੀ ਦੀ ਇੱਕ ਸ਼ੈ ਧੁੱਪ ਜਦ ਬੱਦਲਾਂ ਵਿੱਚ ਲੁਕੋ ਆਵੇਗੀ, ਪੌਣ ਪਹਾੜੋਂ ਹੁਕਮ ਕਰੇਗੀ, ਬਾਰਿਸ਼ ਧੂੜਾਂ ਤੋਂ ਆਵੇਗੀ। ਤੂੰ ਇੱਦਾਂ ਦੇ ਸੁਪਨੇ ਦੇਖੀ ਜੋ ਧਰਤੀ ਨਾਲ ਜੁੜੇ ਹੋਏ ਨੇ, ਤੂੰ ਇੱਦਾਂ ਦੇ ਸੁਪਨੇ ਦੇਖੀ ਜੋ ਧਰਤੀ ਨਾਲ ਜੁੜੇ ਹੋਏ ਨੇ। ਜਿਸ ਨੇ ਸਾਰੀ ਦੁਨੀਆ ਸਾਂਭੀ ਤੈਨੂੰ ਸਾਂਭਣ ਉਹ ਆਵੇਗੀ। ਧਰਤੀ ਦੀ ਇੱਕ ਸ਼ੈ ਧੁੱਪ ਜਦ ਬੱਦਲਾਂ ਵਿੱਚ ਲੁਕੋ ਆਵੇਗੀ, ਪੌਣ ਪਹਾੜੋਂ ਹੁਕਮ ਕਰੇਗੀ, ਬਾਰਿਸ਼ ਧੂੜਾਂ ਤੋਂ ਆਵੇਗੀ। ਅਤੇ ਬਾਕੀ ਵੈਸੇ ਤਾਂ ਜੇ ਬੋਲਣਾ ਜਿੱਦਾਂ ਰੋਹਿਤ ਭਾਈ ਨੇ ਕਿਹਾ ਕਿ ਸਾਰਾ ਟਾਈਮ ਹੀ ਕਿਤੇ ਹੋਰ ਨਾ ਮੈਂ ਵੀ ਨਾ ਲੈ ਜਾ, ਕਿਸੇ ਹੋਰ ਨੇ ਨਾ ਬੋਲਣਾ ਹੋਵੇ। ਬਟ ਇਫ ਯੂ ਹੈਵ ਐਨੀ ਕਾਈਂਡ ਆਫ ਕੁਐਸਚਨ, ਮੈਨੂੰ ਚੰਗਾ ਲੱਗਦਾ ਕਿਉਂਕਿ ਫਿਰ ਬਹੁਤ ਘੱਟ ਮੌਕੇ ਇਹੋ ਜਿਹੇ ਹੁੰਦੇ ਆ ਜਦੋਂ ਤੁਸੀਂ ਦਰਅਸਲ ਦੇਖਦੇ ਆ ਕਿ ਲੋਕ, ਕਿਉਂਕਿ ਤੇਰੇ ਲੋਕੀ ਤੇਰੇ ਤੋਂ ਹੁਣ ਵੱਧ ਉਮੀਦਾਂ ਕਰਦੇ ਨੇ, ਤੂੰ ਓਡਾ ਕਦ ਹੋਵੇਂਗਾ ਉਹ ਜਿੱਡੀ ਹਾਮੀ ਭਰਦੇ ਨੇ। ਗਾ ਨਗਮਾ ਸਰਤਾਜ ਸਤਿੰਦਰਾ ਤੂੰ ਜੋਗੀ ਦੀ ਬੀਨ ਜਿਹਾ, ਇੱਕ ਵਾਰੀ ਜੇ ਠੋਕਰ ਲੱਗ ਜਾਏ ਹੋਵੀਂ ਨਾ ਗਮਗੀਨ ਜਿਹਾ, ਅਗਲੀ ਵਾਰੀ ਇਸ ਤੋਂ ਜ਼ਿਆਦਾ ਲੈ ਕੇ ਤੁਰੀ ਯਕੀਨ ਜਿਹਾ। ਮੈਨੂੰ ਤੁਹਾਡਿਆਂ ਪ੍ਰਦੇਸੀਆਂ 'ਤੇ ਬਹੁਤ ਫਖਰ ਹੈ, ਖਾਸ ਤੌਰ 'ਤੇ ਨਾਰਦਰਨ ਅਮਰੀਕਾ 'ਚ। ਮੈਨੂੰ ਅੱਜ ਵੀ ਯਾਦ ਹੈ 9th of April 2009 ਮੈਂ ਲੈਂਡ ਹੋਇਆ ਸੀ ਪੀਅਰਸਨ ਟੋਰੰਟੋ, ਅਤੇ ਉਦੋਂ ਮੈਂ ਇਸ ਕੰਟੀਨੈਂਟ ਦੀ ਆਬੋ ਹਵਾ ਪਹਿਲੀ ਵਾਰੀ ਮਹਿਸੂਸ ਕੀਤੀ। ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਤੁਹਾਡਾ ਬਹੁਤ ਦੇਣਦਾਰ ਹਾਂ। ਤੁਸੀਂ ਸਤਿੰਦਰਪਾਲ ਸਿੰਘ ਨੂੰ ਸਰਤਾਜ ਬਣਾਇਆ। ਸੋ ਅੱਜ ਦੀਆਂ ਸਟੋਰੀ ਇੱਥੇ ਤੱਕ ਹੀ। ਤੁਸੀਂ ਦੇਖਿਆ ਕਿ ਜਿਹੜਾ ਇਹ ਸਤਿੰਦਰ ਸਰਤਾਜ ਦਾ ਮੀਟ ਐਂਡ ਗ੍ਰੀਟ ਹੋਇਆ ਸੀਗਾ, ਫੈਮਲੀਆਂ ਪਹੁੰਚੀਆਂ, ਹੋਰ ਸਾਰੀਆਂ ਕਮਿਊਨਿਟੀਆਂ ਪਹੁੰਚੀਆਂ ਸੀਗੀਆਂ, ਇੱਕ ਵੇਖਣ ਵਾਲਾ ਨਜ਼ਾਰਾ ਸੀਗਾ। ਉਹਨਾਂ ਦੇ ਸ਼ੋਜ਼ ਕਾਫੀ ਹੋ ਰਹੇ ਨੇ। ਉਸ ਤੋਂ ਬਾਅਦ ਉਹਨਾਂ ਯੂਰਪ ਦਾ ਟੂਰ ਹੈਗਾ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਹੈਗਾ। ਤੁਸੀਂ ਵੀ ਕੋਈ ਕਹਾਣੀਆਂ ਹੋਣ ਤਾਂ ਸਾਨੂੰ ਜ਼ਰੂਰ ਭੇਜ ਦਿਓ info@justbroadcasting.com ਦੇ ਉੱਤੇ ਜਾਂ deepak@justbroadcasting.com ਦੇ ਉੱਤੇ। ਅਗਲੇ ਹਫ਼ਤੇ ਕੁਛ ਹੋਰ ਕਹਾਣੀਆਂ ਦੇ ਨਾਲ ਹਾਜ਼ਰ ਹੋਵੇਗਾ ਦੀਪਕ ਧੀਮਾਨ। ਦਿਓ ਇਜਾਜ਼ਤ, ਰੱਬ ਰਾਖਾ।